असलामुअलैकुम सत श्री अकाल वेलकम कर दें तुहानू बाजवा विलॉग ते ते शानजा कुड़े शानजा हाँ जी कौन बोलता है कुड़े शानजा पंजाबी बोल हाँ पंजाबी च कोई जदों बुलांदा है कोई कुड़े आखदा है कोई कुड़ी कोई काकी हाँ भाजी फान नहीं तेनू आखदे काकी काकी इधर आ काकी शानजा इधर आ या कोई आंदा बाऊ बहुत गल सुन फिर आंदे ने वीरे हाँ जी वीरे वीरे गल सुनी वीरे एवं भी आखीद है ना हाँ जी ते आज आप आही जड़े अपने लहजे ने एक्सेंट ने पंजाबी दे हाँ जी ते बोली नू कहंदे ना अपनी माँ बोली पंजाबी हाँ जी ये अपना एक्सेंट सुनांगे क्योंकि आप गल करांगे सांझे पंजाबी ना चढ़ते दी ना लेंदे दी सांझे पंजाब की गल करांगे कि ओवरऑल ही पंजाब च किवें दी बोली बोली जांदी है क्योंकि अपने चढ़ते पंजाब होर तरह थोड़ा एक एक्सेंट वा अपने लेंदे च हो रहा हाँ अच्छा आप अगर इधर जनूबी पंजाब जनूबी पंजाब तो चलो अपना है ना हाँ जी इधर आप अपर पंजाब जाइए ना उत्थे थोड़ा जा एक्सेंट चेंज हो जाता हाँ जी कहते नहीं वो मामी नहीं सी मेरी मामी सी सियालकोट की सियालकोट की ज्यादा ही अलग है अपने हाँ अलग है की पे करना है हाँ जी है ना की पिया करना है आप आखते हैं असं आखते हैं की करन दिया है की करदा है या हाँ जी की करदा पिया है किथे गया से हाँ किथे गया से हाँ आप आवें कहते चलो जी जेबी हंजरा ने लेंदे पंजाब दे बड़े अच्छे यूट्यूबर ने ते चढ़दे पंजाब दे बारे च गलबात करते ने अपनी पंजाबी माँ बोली दे बारे च गलबात करते ने सांझे पंजाब दे बारे च हमेशा गल करते हैं तो इन्हां दे आपां वीडियो वेखने मारती मुंडा विगड़ गया लो इन भुंजे लिटदा पूरी दिहाड़ी गल पुठिया कर दी आहो दादे ने बहुत तंग किया दादिया ने गया भाई लो आगे चटकी झंगड़ी चोन गदियां पग पग ना लांदी सिर तू सिर लै वई सी पछाब करना निके मरनी नानकी डेरी वे गूड़ ते गूड़ा उतरो मिंटा जी इत्थे आउणा यला ठीक है मुल्तानी मेरी गल तक यार ठर वह यार सोना पा यार चंगा हाँ हाँ बात कर पटवारी माड़े मामे का पुत्रा पिंडी जुलसा तुसा अशने रल के पिंडी जुलसा चंगा चंगा लगता यार घूमर दुआबी है ना अपनी हाँ जी करदा नाले हाँ जी
ਆਹੋ ਦਾਦੇ ਨੂੰ ਉਹਨੇ ਬਹੁਤ ਤੰਗ ਕੀਤਾ ਪਿਆ ਦਾਦੀਆਂ ਦੇ। ਹਾਂਜੀ ਸਾਡੀ ਆ ਦੁਆਬੀ ਜਿਹੜੀ ਸਿੰਪਲ ਜੀ ਮਤਲਬ ਵਿੱਚ ਕੋਈ ਸੂ ਨਹੀਂ ਕੋਈ ਆਹਾਂ ਨਹੀਂ। ਅੱਛਾ ਸਾਡੇ ਨਾ ਸਾਹਮਣੇ ਆਲਵਾੜੀ ਸਾਈਡ ਤੇ ਚਲੇ ਜਾਓ ਨਾ ਇੱਧਰ ਤੇ ਉਹ ਕਹਿੰਦੇ ਆਹਾਂ ਆਹਾਂ ਆਹ ਗੱਲ ਕੀਤੀ ਆਹਾਂ ਉਹ ਗੱਲ ਕੀਤੀ ਆਹਾਂ ਮਤਲਬ ਅਸੀਂ ਹਾਂ ਅੱਛਾ ਮਤਲਬ ਸਾਡੇ ਪਿੰਡ ਮਤਲਬ ਸਾਡੇ ਪਿੰਡ ਜਿਹੜੀ ਇੱਕ ਸਾਡੇ ਪਿੰਡ ਸਾਡੇ ਪਿੰਡ ਦੀ ਆਹ ਗੱਲ ਸਾਡੇ ਘਰ ਤੇ ਫਿਰ ਇੱਕ ਆ ਕੀ ਪਿਆ ਕਰਨਾ ਹੈ ਇਹ ਉੱਧਰ ਸੈਲਕਟ ਵਾਲੀ ਸਾਈਡ ਤੇ ਫਿਰ ਆਹ ਜਿਹੜੀ ਆ ਸੂ ਵਾਲੀ ਇਹ ਮੈਨੂੰ ਲੱਗਦਾ ਇੱਧਰ ਚਕਵਾਲ ਵਾਲੀ ਸਾਈਡ ਤੇ ਬੋਲੀ ਜਾਂਦੀ ਸਿਆਲਕੋਟ ਵਾਲੀ ਸੀ ਉਹ ਸੋਰੀ ਸਾਹੀਵਾਲ ਵਾਲੀ ਸੀ ਇੱਕ ਵਿੱਚੋਂ ਨਾ ਬੋਲੀ ਉਹ ਕਿਹੜੀ ਸੀ ਵਿੱਚ ਜਿਹੜੀ ਸੀ ਮੇਰੇ ਖਿਆਲ ਪੋਠੋਹਾਰੀ ਆਈ ਸੀ ਨਾ ਉਹ ਸੀ ਸ਼ਾਇਦ ਉਹ ਮਜ਼ੇ ਦੀ ਸੀ ਹਾਂ ਮਜ਼ੇ ਦੀ ਸੀ ਅੱਛਾ ਇਹ ਉਹਨਾਂ ਨੇ ਨਾ ਕਹਿੰਦੇ ਮੈਂ ਚੜ੍ਹਦੇ ਪੰਜਾਬ ਤੋਂ ਸ਼ੁਰੂ ਕੀਤੀ ਹੈ ਅਤੇ ਫਿਰ ਆਸਤਾ ਆਸਤਾ ਲੈਂਦੇ ਵਾਲਾ ਹੈ ਅਤੇ ਉਹ ਐਂਡ 'ਚ ਜਿਹੜੀ ਮਤਲਬ ਜਿਹੜੀ ਇਹਨਾਂ ਨੇ ਬੋਲੀ ਬੋਲੀ ਹੈ ਨਾ ਉਹ ਸਰਾਇਕੀ ਦੇ ਵਿੱਚ ਆ ਜਾਂਦੀ ਹੈ। ਹਾਂਜੀ ਹੈ ਨਾ ਹਾਂਜੀ ਉਹ ਸਰਾਇਕੀ ਕਿਉਂਕਿ ਸਾਡਾ ਖਿੱਤਾ ਐਵੇਂ ਦਾ ਵਾ ਇੱਥੇ ਜ਼ਿਆਦਾ ਮੋਸਟਲੀ ਸਰਾਇਕੀ ਪੰਜਾਬੀ ਮਿਕਸ ਨੇ ਫਿਰ ਪੰਜਾਬੀ ਦੇ ਐਕਸੈਂਟ ਇੰਨੇ ਨੇ। ਅੱਛਾ ਸਰਾਇਕੀਆਂ ਦੇ ਵੀ ਵਿੱਚ ਐਕਸੈਂਟ ਨੇ। ਹਾਂਜੀ ਅੱਛਾ ਮੈਨੂੰ ਮੈਂ ਅਕਸਰ ਸੁਣਦੀ ਹੁੰਦੀ ਸਾਂ ਕਿ ਸਰਾਇਕੀ ਜੱਟ ਜਾਂ ਸਰਾਇਕੀ ਪੰਜਾਬੀ ਮੈਨੂੰ ਇਹ ਨਹੀਂ ਸੀ ਸਮਝ ਆਉਂਦੀ ਅਤੇ ਇਹ ਮੇਰਾ ਖਿਆਲ ਇਹ ਪੰਜਾਬੀ ਦਾ ਹੀ ਕੋਈ ਇੱਕ ਐਕਸੈਂਟ ਆ ਹੈ ਨਾ ਅਤੇ ਵਧੀਆ ਜ਼ੇਬੀ ਹਿੰਜਰਾਂ ਨੇ ਮਤਲਬ ਐਕਸੈਂਟ ਦੱਸੇ ਆ ਪੰਜਾਬੀ ਦੇ ਅਤੇ ਮੈਨੂੰ ਪਹਿਲੇ ਨਹੀਂ ਸੀ ਪਤਾ ਚੱਲਦਾ ਫਿਰ ਕਈ ਇੱਕ ਦਫ਼ਾ ਪਹਿਲੇ ਇੱਕ ਵੀਡੀਓ ਵੇਖੀ ਉਹ 'ਚ ਵੀਰਿਆਂ ਨੇ ਫਿਰ ਕਮੈਂਟ ਕੀਤਾ ਜੀ ਤੁਹਾਡਾ ਜਿਹੜਾ ਲਹਿਜਾ ਨਾ ਐਕਸੈਂਟ ਉਹ ਦੁਆਬੀ ਆ ਹੈ ਨਾ ਅਤੇ ਆਹ ਜਿਹੜਾ ਮਾਲਵੀ ਹੈ ਮਾਲਵਾਈ ਕਿ ਮਾਲਵੀ ਇਹ ਪਹਿਲਾ ਪਹਿਲਾ ਜਿਹੜਾ ਆਪਾਂ ਵੇਖਿਆ ਸੀ ਪੰਜਾਬੀ ਐਕਸੈਂਟ ਬੋਲ ਵੀ ਸੁਣਿਆ ਤੁਹਾਡਾ ਕਿਹੜਾ ਐਕਸੈਂਟ ਹੈ ਤੁਸੀਂ ਦੱਸਣਾ ਠੀਕ ਆ ਆਪਾਂ ਚੜ੍ਹਦੇ ਲੋ ਲੈਂਦੇ ਪੰਜਾਬ ਵੱਲ ਆਵਾਂਗੇ ਗਲਤੀ ਮੁਲਤੀ ਦੀ ਮਾਫੀ ਸਭ ਤੋਂ ਪਹਿਲਾਂ ਮਲਵਈ ਮਲਵਈ ਹਲੋ ਬਾਈ ਸਤਿ ਸ੍ਰੀ ਅਕਾਲ ਬਾਈ ਬਾਈ ਹਾਂ ਇਹ ਮਲਵਈ ਇਹ ਜ਼ਿਆਦਾ ਚੜ੍ਹਦੇ ਪੰਜਾਬ 'ਚ ਮੇਰੇ ਖਿਆਲ ਬੋਲੀ ਹੀ ਆ ਜਾਂਦੀ ਹੈ ਮਲਵਈ ਹੈ ਨਾ ਅਤੇ ਬਹਰਹਾਲ ਵਧੀਆ ਸੀ ਸਾਰੇ ਐਕਸੈਂਟ ਅਜੇ ਵੀ ਲੱਗਦਾ ਇਹਦੇ 'ਚ ਬਹੁਤ ਸਾਰੇ ਐਕਸੈਂਟ ਜਿਹੜੇ ਨੇ ਮਿਸ ਨੇ ਹਾਂਜੀ ਕਿਉਂਕਿ ਇਹ ਤਾਂ ਮੇਰੇ ਖਿਆਲ ਪੰਜ ਛੇ ਐਕਸੈਂਟ ਪੰਜਾਬੀ ਦੇ ਦੱਸੇ ਪੰਜਾਬੀ ਦੇ ਥੋੜ੍ਹਾ ਜਿਹਾ ਫਾਸਲਾ ਤੈਅ ਕਰੋ ਤਾਂ ਅੱਗੇ ਪੰਜਾਬੀ ਬੋਲੀ ਚੇਂਜ ਹੋ ਜਾਂਦੀ ਹੈ ਕੋਈ ਹੁੰਦੀ ਆ ਕੋਈ ਕਿਵੇਂ ਬੋਲਦਾ ਡਿਆ ਏ ਕਰਨ ਡਿਆ ਏ ਕਰਦਾ ਪਿਆ ਏ ਐਵੇਂ ਕਰਕੇ ਅਲੱਗ ਅਲੱਗ ਪਰ ਤੁਹਾਡਾ ਕਿਹੜਾ ਪੰਜਾਬੀ ਐਕਸੈਂਟ ਆ ਤੁਸੀਂ ਕਮੈਂਟ ਕਰਕੇ ਸਾਨੂੰ ਦੱਸਣਾ ਵੀਡੀਓ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਦੱਸਣਾ ਜ਼ੇਬੀ ਹੰਜਰਾ ਨੂੰ ਕੌਣ ਕੌਣ ਜਾਣਦਾ ਇਹ ਵੀ ਤੁਸੀਂ ਕਮੈਂਟ ਕਰਕੇ ਦੱਸਣਾ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅਤੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਡਾ ਸਬਸਕ੍ਰਾਈਬ ਵੀ ਕਰ ਲਿਆ ਕਰੋ ਚੈਨਲ ਅਸੀਂ ਤੁਹਾਨੂੰ ਰੋਜ਼ ਦੁਆ ਦੇਈ ਦੀ ਤੁਸੀਂ ਸਾਡਾ ਚੈਨਲ ਹੀ ਸਬਸਕ੍ਰਾਈਬ ਕਰ ਦੇ ਚੈਨਲ ਸਬਸਕ੍ਰਾਈਬ ਕਰ ਲਓ ਰੱਬ ਰੱਖ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।